ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਚੱਲੇ ਆਂ ਤਿਆਰ ਸ਼ਿਆਰ ਹੋ ਕੇ ਵਿਆਹ ਤੇ। ਕੱਲ ਤੁਸੀਂ ਜਾਗੋ ਵਾਲੀ ਵੀਡੀਓ ਦੇਖੀ ਹੋਣੀ ਆ ਤੇ ਅੱਜ ਹੈਗਾ ਵਿਆਹ। ਵੈਸੇ ਅਸੀਂ ਲੇਟ ਹੋ ਗਏ ਆ, ਚਲੋ ਫਿਰ ਵੀ ਖੈਰ ਦੇਰ ਆਏ ਦਰੁਸਤ ਆਏ। ਹੁਣ ਆਪਾਂ ਚੱਲਦੇ ਆਂ। ਆਪਾਂ ਜੀ ਪਹੁੰਚ ਚੁੱਕੇ ਹੈਗੇ ਵਿਆਹ ਤੇ ਪਰ ਬਰਾਤ ਵੀ ਪਹੁੰਚ ਚੁੱਕੀ ਹੈਗੀ। ਅਸੀਂ ਕਾਫੀ ਲੇਟ ਹੋ ਗਏ ਆ। ਆਨੰਦ ਕਾਰਜ ਕਰਾਉਣ ਚੱਲੇ ਆ ਜੀ। ਸਾਨੂੰ ਲੱਗਿਆ ਵੀ ਕਿਤੇ ਅਸੀਂ ਲੇਟ ਹੋ ਗਏ। ਆਨੰਦ ਕਾਰਜ ਵੀ ਹੋ ਗਿਆ ਪਰ ਹਾਲੇ ਆਨੰਦ ਕਾਰਜ ਲਈ ਜਾ ਰਹੇ ਆ। ਵੈਸੇ ਤਾਂ ਤੁਹਾਨੂੰ ਪਤਾ ਹੀ ਹੋਊਗਾ ਵੀ ਅਸੀਂ ਮੁੰਡੇ ਵਾਲਿਆਂ ਵੱਲੋਂ ਆ, ਪਰ ਫਿਰ ਵੀ ਇੱਕ ਵਾਰ ਅਸੀਂ ਦੱਸ ਦਿੰਦੇ ਆ। ਜਿਹੜੇ ਮੁੰਡੇ ਦਾ ਵਿਆਹ ਭਾਈ ਉਹਦਾ ਡੈਡੀ ਹੈ।
ਬਲਵਿੰਦਰ ਸਰਾ ਤੇ ਨਿਸ਼ੀ ਗੁਰਲੀਨ ਕਿਆ ਬਾਤ ਹੈ ਜੀ ਕਿਆ ਬਾਤ ਹੈ ਜੀ ਸੁਭਾਨ ਵਾਰੀ ਵਾਹ ਮੈਡੀਕਲ ਅਫਸਰ ਸਭ ਭਾਵਨਾ ਆਪਾਂ ਜੀ ਸਾਰਿਆਂ ਤੋਂ ਲੇਟ ਆਏ ਸੀਗੇ ਤੇ ਸਾਰਿਆਂ ਤੋਂ ਜਲਦੀ ਚੱਲੇ ਆ ਚੱਲੀਏ ਜੀ ਹਾਂਜੀ ਚੱਲਦੇ ਆ ਮਾਸੜ ਜੀ ਆ ਜਾਣ ਚੱਲਦੇ ਆ ਠੀਕ ਹੈ ਜੀ ਚਲੋ ਜੀ ਬਾਏ ਉਧਰ ਮਾਰੀ ਚੱਕੀ ਗੱਡੀ ਨੇ ਲਾਵਾ ਅਸੀਂ ਜਾ ਰਹੇ ਸੀਗੇ ਵਾਪਸ ਤੇ ਰਸਤੇ ਵਿੱਚ ਹੋਇਆ ਵਾ ਜੀ ਐਕਸੀਡੈਂਟ ਪੈਰ ਕੁੱਤੇ ਤੇ ਉਹਦਾ ਵੱਜ ਗਿਆ ਵਿਚਾਰਾ ਇਹ ਸੱਟਾਂ ਸ਼ੂਗਰ ਆ ਵਿਚਾਰਾ ਸ਼ੀਸ਼ਾ ਜੁਸ਼ਾ ਵੜ ਗਿਆ ਸਭ ਰਾਜਾਂ ਪਿੱਛੇ ਬੈਰੀਗੇਟ ਪਾਏ ਹੋਏ ਨੇ ਜੱਟ ਨਹੀਂ ਪੰਜਾਬੋਂ ਇਹ ਆਏ ਹੋਏ ਨੇ ਆ ਵਿਕ ਗਏ ਆਪਾਂ ਇੰਡੀਆ ਦਾ ਮੀਡੀਆ ਆ BBC ਦੇ ਉੱਤੇ ਝੋਟੇ ਛਾਏ ਹੋਏ ਨੇ ਵਿਆਹ ਤੋਂ ਆ ਗਏ ਸੀਗੇ ਜੀ ਵਾਪਸ ਤੇ ਹੁਣ ਭੈਣ ਹੋਣੀ ਚੱਲੇ ਹੈਗੇ ਘਰ ਨੂੰ ਸ਼ਾਮ ਹੋ ਗਈ ਵੈਸੇ ਅਸੀਂ ਤਾਂ ਗਿਆ ਸੀ ਰੁਕ ਜਾਓ ਪਰ ਇਹਨਾਂ ਨੂੰ ਪਰਮਿਸ਼ਨ ਇੱਕ ਰਾਤ ਦੀ ਮਿਲੀ ਸੀਗੀ ਇਹਨਾਂ ਦਾ ਦਿਲ ਕਰਦਾ ਸੀ ਰਹਿਣ ਨੂੰ ਪਰ ਹੁਣ ਇਹ ਰਹਿ ਨਹੀਂ ਸਕਦੇ ਚਲੋ ਜੀ ਆਪਾਂ ਵੀ ਹੁਣ ਰੈਸਟ ਕਰਦੇ ਹਾਂ ਤੇ ਇੱਥੇ ਕਰਦੇ ਹਾਂ ਵਲੌਗ ਦਾ ਐਂਡ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।